ATV देख रहे सारे ही दर्शकों मेरे यानी कि अरविंदर सिंह वालों प्यार भरी सत श्रीकाल। अज असी उस स्थान के दर्शन करन पहुंचे हाँ तो दर्शकों भी उस स्थान के दर्शन करा रहे हैं जिस दे लई लोकी बे उतावले सी ते इत्थे आना चाहते सी। सो लोकां दीआं उम्मीदां ते बूर पिया सरकारां दीआं कोशिशां सदका ते लोकां दीआं अरदासां सदका यह करतारपुर कोरीडोर खुल गया। जेकर पटियाले की गल करिए तो तकरीबन 225 किलोमीटर लोग पहला इतने अमृतसर गुरुद्वारा साहब दर्शन करन आउंदे ने ते उस तो बाद करतारपुर साहब के दर्शन करन आउंदे ने। जिहड़ा 45 किलोमीटर जिहड़ा रस्ता है वह दूरी तय करके इतने पहुँचते हैं। सो असी हुण दर्शन करवावांगे करतारपुर साहब के अलग अलग जिहड़ियां उत्थे थावां ने या की है अंदर उहदे बारे लोगों नूं दसांगे। सो दर्शकों आओ लैके चलदे आं तुहानूं अंदर करतारपुर कोरीडोर। असी दर्शकों को दस दईए कि हुण असी कोरीडोर दे एंटर करन जा रहे हैं। उस तो पहला जदों भी अक्सर लोग एंटर करते हैं अंदर आते हैं करतारपुर कोरीडोर लई उस तो पहला जी प्रोपर वेरीफिकेशन होंगी है थोड़े कागज़ चैक किए जाते हैं जो तुम फॉर्म भरया होंगे उस तो बाद एक ETA फॉर्म होंगे वो निकलता उन्होंने तसली बख्श दो तीन थावां ते चैक किया जाता है। उस तो बाद इलैक्ट्रॉनिक जिहड़े ने रिक्शा ने या बसिस ने उहदे द्वारा करतारपुर कोरीडोर साहब के तुम अंदर आ सकते हो। सो असी एक झात मारीे तो करतारपुर कोरीडोर की जी एंट्रेंस इतों शुरू होंगी है। ये एक पासे जो है सज्जे हथ इत जिथे असी खड़े हाँ सज्जे हथ इंडिया का गेट तो खब्बे हथ जो पाकिस्तान का गेट। सो एंट्रेंस जी इतों शुरू हो रही है ये अंदर असी जावे तो जी होर जानकारी आजी करा तकरीबन जेकर इंडियन करंसी की गल करिए इंडियन करंसी जी 1400 तो लैके 1600 के $20 कन्वर्ट होंगे ने तो वो भी $20 की फीस है जी असं दे रहे। असी करतारपुर साहब की पावन धरती से पहुँच चुके हैं। सो जी बस है वो सानू इतने लैके आई जी पाकिस्तान सरकार वालों सेवा लिए लगाई गई है। सो इस तो बाद हम असी सामने दर्शन ड्यूटी है इतने असी एंटर करांगे ते दर्शन करांगे। सो इतने का दृश्य जो बड़ा सोहना नज़ारा है असं तुम्हें दिखा रहे हैं आसे पास बहुत सोहना नज़ारा सवेर के तकरीबन 8:45 का टाइम जोड़ा हो चुक है। दर्शन ड्यूटी का जो गेट है असी दर्शकों को दिखा रहे हैं पहले इतने चैकिंग होंगी है जी तुम $20 फीस भरी है वह चैक किया जाता है पासपोर्ट चैक किए जाते हैं। उस तो बाद दर्शन ड्यूटी के जो है असं अंदर जावे वैसे बाहर जो पाकिस्तान जो मैनेजमेंट है उन्हें सामने निशानियां लगाई हुई हैं जिम्मे सामने अंगीठा साहब है या निशान साहब है और खेती साहब है ये तीन स्थान बने हुए हैं। दर्शन ड्यूटी है जी असी अंदर दाखिल होने जा रहे हैं। तो तकरीबन अगर जेकर इतने आने की गल करिए तकरीबन 500 to 600 के करीब जो लोग हर रोज़ दर्शन करने लिए इतने पहुँच रहे हैं सामने दर्शन ड्यूटी है अंदर दाखिल हो जी। आप कोई चेकिंग नहीं है आपके डॉक्यूमेंट स्पेशली पासपोर्ट बैंक वाली रसीद आपने संभाल के रखनी है वो हम वापसी तक आऊँगी बहुत ही इंपॉर्टेंट है। इस अलावा भी जी चीज़ आपके कोल है ना उन्होंने प्लीज संभाल के रखना हूँ मैं तो अपना फर्ज निभाते हुए आप जी ने दरबार साहब बारे गाइड कर देनी है। जिदा ही आप भी इस गेट राही अंदर जाओगे आपके अपने सज्जे हाथ जोड़ा कर है जोड़े जमा कराने तो बाद ही लॉकर रूम की फैसिलिटी भी हैगी है जेकर आप जी ने कोई लॉकर से समान रखना हो तो रख सकते हो।
ਮੇਰੇ ਸੱਜੇ ਹੱਥ ਪਹਿਲਾ ਪਰਿਕਰਮਾ ਸ਼ੁਰੂ ਹੋਏਗਾ ਜਿਹਦੇ ਦਰਮਿਆਨ 'ਚ ਆਪ ਜੀ ਨੂੰ ਸਰੋਵਰ ਸਾਹਿਬ ਦੇ ਦਰਸ਼ਨ ਹੋਣਗੇ। ਉਸ ਤੋਂ ਅਗਲੇ ਪਰਿਕਰਮੇ 'ਚ ਆਪ ਜੀ ਨੂੰ ਧਾਰਮਿਕ ਵਿਚਾਰ ਵਟੇਂਦਰ ਸਥਾਨ ਦੇ ਦਰਸ਼ਨ ਹੋ ਜਾਣਗੇ, ਜਿਹਦੇ ਪਿਛਲੇ ਪਾਸੇ ਲੰਗਰ ਹਾਲ ਹੈ। ਲੰਗਰ ਹਾਲ ਦੇ ਪਿਛਲੇ ਪਾਸੇ ਮਿੰਨੀ ਮਾਰਕੀਟ ਬਣਾਈ ਹੋਈ ਹੈ। ਮੇਰੇ ਪਿੱਛੇ ਜਿਹੜਾ ਪਰਿਕਰਮਾ ਆਪ ਜੀ ਨੂੰ ਨਜ਼ਰ ਆ ਰਿਹਾ, ਉਹਦੇ ਰਾਈਟ ਲੈਫਟ ਦੋਨੋਂ ਕੋਰਨਰ 'ਤੇ ਬਾਥਰੂਮ ਦੀ ਸਹੂਲਤ ਮਿਲ ਜਾਏਗੀ। ਮੇਰੇ ਖੱਬੇ ਹੱਥ ਆਖਰੀ ਪਰਿਕਰਮੇ ਦੇ ਦਰਮਿਆਨ 'ਚ ਪੋਡੀਅਮ ਹੈ, ਜਿਹਦੇ ਉੱਪਰ ਕਿਰਪਾਨ ਬਣੀ ਹੈ। ਪੋਡੀਅਮ 'ਤੇ ਆਪ ਜੀ ਖੜ੍ਹੇ ਹੋ ਕੇ ਪਿੱਛੇ ਖੇਤੀ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹੈ, ਜਿਹਦੇ ਫੁੱਲਾਂ ਦੇ ਨਾਲ ਖੰਡਾ ਸਾਹਿਬ ਬਣਾਏ ਹੋਏ ਨੇ। ਮੇਨ ਗੁਰਦੁਆਰਾ ਦਰਮਿਆਨ 'ਚ ਹੈ, ਜਿਹਦੇ ਬਾਹਰਲੇ ਪਾਸੇ ਆਪ ਜੀ ਨੂੰ ਬਾਬਾ ਜੀ ਦੇ ਛੂਹ ਪ੍ਰਾਪਤ ਖੂਹ ਸਾਹਿਬ ਦੇ ਦਰਸ਼ਨ ਹੋਣਗੇ। ਉੱਥੋਂ ਆਪ ਜੀ ਅੰਮ੍ਰਿਤ ਜਲ ਲੈ ਕੇ ਜਾਓਗੇ, ਨਾਲ ਹੀ ਬਾਬਾ ਜੀ ਦੀ ਮਜ਼ਾਰ ਸਾਹਿਬ ਦੇ ਦਰਸ਼ਨ ਹੋ ਜਾਣਗੇ। ਅੰਦਰਲੇ ਪਾਸੇ ਬਾਬਾ ਜੀ ਦੀ ਸਮਾਧ ਸਾਹਿਬ ਦੇ ਦਰਸ਼ਨ ਹੋਣਗੇ। ਲੈਫਟ ਸਾਈਡ ਤੋਂ ਜਿਹੜੀਆਂ ਛੱਤੇ ਜਾਂਦੀਆਂ ਨੇ, ਛੱਤੇ ਸੁੰਦਰ ਦੀਵਾਨ ਸੱਜੇ ਹੈ, ਪ੍ਰਕਾਸ਼ ਹੋਇਆ। ਜਿਸ ਜਗ੍ਹਾ ਪ੍ਰਕਾਸ਼ ਹੋਏ ਦੀ ਬੈਕ ਸਾਈਡ ਦੇ ਪ੍ਰਕਰਮ 'ਚ ਆਪ ਜੀ ਵਾਸਤੇ ਕੜਾਹ ਪ੍ਰਸ਼ਾਦ ਅਤੇ ਪਿੰਨੀ ਪ੍ਰਸ਼ਾਦ ਦਾ ਪ੍ਰਬੰਧ ਹੈ। ਪਿੰਨੀ ਪ੍ਰਸ਼ਾਦ ਲਈ ਕੋਈ ਪੇਟਾ ਨਹੀਂ ਰੱਖੀ ਗਈ, ਆਪ ਦਾ ਜਿੰਨਾ ਦਿਲ ਚਾਹੇ ਉਹਨਾਂ ਘਰ ਲੈ ਕੇ ਜਾ ਸਕਦੇ ਹੋ। ਨਿਸ਼ਾਨ ਸਾਹਿਬ ਦੇ ਸਾਹਮਣੇ ਸਾਰਾ ਇਤਿਹਾਸ ਲਿਖਿਆ ਹੋਇਆ, ਆਪ ਜੀ ਉੱਥੋਂ ਪੜ੍ਹ ਸਕਦੇ ਹੋ। ਮਾਰਕੀਟ ਅਤੇ ਖੇਤੀ ਸਾਹਿਬ ਲਈ ਜੇਕਰ ਜੋੜੇ ਪਾ ਕੇ ਜਾਣਾ ਚਾਹੋ, ਮੇਰੇ ਸੱਜੇ ਹੱਥ ਸੈਕਿੰਡ ਸਾਈਨ ਬੋਰਡ ਮਾਰਕੀਟ ਦਾ ਹੈ, ਮੇਰੇ ਖੱਬੇ ਹੱਥ ਸੈਕਿੰਡ ਸਾਈਨ ਬੋਰਡ ਖੇਤੀ ਸਾਹਿਬ ਦਾ ਹੈ। ਆਪ ਜੀ ਇਹਨਾਂ ਦੋਨਾਂ ਰਾਹੀਂ ਜੋੜੇ ਪਾ ਕੇ ਜਾ ਸਕਦੇ ਹੋ। ਅੰਦਰ ਜਿਹੜੇ ਬਾਥਰੂਮ ਨੇ, ਉਹਨਾਂ ਵਿੱਚ ਜੋੜਿਆਂ ਦੀ ਸਹੂਲਤ ਮੌਜੂਦ ਹੈ, ਆਪ ਜੀ ਆਪਣੇ ਜੋੜੇ ਇੱਥੇ ਜਮ੍ਹਾਂ ਕਰਾ ਕੇ ਜਾਓਗੇ। ਆਪ ਜੀ ਵਾਸਤੇ ਮਾਰਕੀਟ ਵਿੱਚ ਵੀ ਬਾਥਰੂਮ ਬਣਾਏ ਹੋਏ ਨੇ, ਲੇਕਿਨ ਉਹਨਾਂ ਵਿੱਚ ਆਪ ਜੀ ਨੂੰ ਆਪਣੇ ਜੋੜੇ ਇਸਤੇਮਾਲ ਕਰਨੇ ਪੈਣੇ, ਉੱਥੇ ਆਪ ਜੋੜੇ ਨਹੀਂ ਰੱਖੇ ਹੋਏ। ਸਾਧ ਸੰਗਤ ਜੀ, ਜਿੱਥੇ ਵੀ ਆਪ ਜੀ ਨੂੰ ਸਾਡੀ ਜ਼ਰੂਰਤ ਮਹਿਸੂਸ ਹੋਏ, ਸਾਡੀ ਗਲੋਬਲ ਲੋਬਲ ਟੀਮ ਜਗ੍ਹਾ ਜਗ੍ਹਾ ਆਪ ਦੀ ਰਹਿਨੁਮਾਈ ਲਈ ਖੜੀ ਹੈ, ਆਪ ਜੀ ਦਾਸ ਨੂੰ ਆਵਾਜ਼ ਲਗਾਉਣਾ, ਅਸੀਂ ਪਹੁੰਚ ਜਾਵਾਂਗੇ। ਮੈਂ ਆਸ ਕਰਦੀ ਹਾਂ ਆਪ ਦਾ ਜਿੰਨਾ ਵੀ ਸਮਾਂ ਇੱਥੇ ਗੁਜ਼ਰੇ ਨਿਹਾਇਤ ਅਨਮੁੱਲਾ ਅਤੇ ਯਾਦਗਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਨ ਤੋਂ ਪਹਿਲਾਂ ਦਰਸ਼ਕਾਂ ਨੂੰ ਦਿਖਾਵਾਂਗੇ ਕਿ ਪਹਿਲਾਂ ਜਿਹੜਾ ਹੈਗਾ ਜੋੜਾ ਘਰ ਬਣਾਇਆ ਹੋਇਆ ਜੀ, ਜਿੱਥੇ ਅਸੀਂ ਜੋੜੇ ਉਤਾਰ ਕੇ ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਵਾਂਗੇ। ਸਤਿਨਾਮ।
ਸੋ ਲੰਗਰ ਛਕਣ ਤੋਂ ਬਾਅਦ ਅਸੀਂ ਸੰਗਤਾਂ ਨੂੰ ਹੁਣ ਦਰਸ਼ਨ ਕਰਵਾਵਾਂਗੇ ਉਸ ਸਥਾਨ ਦੇ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਆਖਰੀ 18 ਸਾਲ ਬਤੀਤ ਕੀਤੇ। ਹੁਣ ਦਰਸ਼ਕ ਨੇ ਜਿਹੜੇ ਉਹ ਉਸ ਸਥਾਨ ਦੇ ਦਰਸ਼ਨ ਕਰ ਰਹੀਆਂ ਨੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ 18 ਸਾਲ ਜੋ ਸੀ ਆਖਰੀ ਦੇ ਦਿਨ ਸੀ ਉਹ ਬਤੀਤ ਕੀਤੇ। ਉਂਝ ਇੱਥੇ ਹੋਰ ਗੁਰਦੁਆਰਾ ਸਾਹਿਬ ਨੇ ਜਿਵੇਂ ਨਨਕਾਣਾ ਸਾਹਿਬ ਹੈ, ਉਹ ਤਕਰੀਬਨ ਇੱਥੋਂ 350 ਕਿਲੋਮੀਟਰ ਦੀ ਦੂਰੀ 'ਤੇ ਹੈ। ਅਤੇ ਜੇਕਰ ਇਸ ਸਥਾਨ ਦੀ ਗੱਲ ਕਰੀਏ ਤਾਂ ਇਸ ਸਥਾਨ ਦੇ ਨੇੜੇ ਖੇਤੀ ਸਾਹਿਬ, ਅੰਗੀਠਾ ਸਾਹਿਬ, ਇੱਦਾਂ ਹੋਰ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਨੇ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ। ਸੋ ਇਹ ਉਸ ਅਸਥਾਨ ਹੈ, ਇਸ ਪਵਿੱਤਰ ਅਸਥਾਨ 'ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ। ਸੋ ਸੰਗਤਾਂ ਇਸ ਦੇ ਦਰਸ਼ਨ ਕਰ ਸਕਦੀਆਂ ਨੇ। ਕਮਲਾ ਪਤ ਕਮਲਾ ਨਹੀਂ ਜਾਨਾ ਕਹੇ ਕਬੀਰ ਸੋ ਪਰ ਮੈਂ ਨਾਹੀ ਪਗ ਲਗ ਰਾਮ ਰਹੇ ਸਰਣਾਹੀ ਕਹੇ ਕਬੀਰ ਸੋ ਪਰ ਮੈਂ ਨਾਹੀ ਪਗ ਲਗ ਰਾਮ ਰਹੇ ਸਰਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ
ਸੋ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਖੇਤੀ ਕਰਿਆ ਕਰਦੇ ਸਨ। ਸੋ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਸਾਈਡ ਕਰਤਾਰਪੁਰ ਸਾਹਿਬ ਦੇ ਅਗਰ ਸੱਜੇ ਹੱਥ ਦੀ ਗੱਲ ਕਰੀਏ ਤਾਂ ਇੱਥੇ ਅੰਮ੍ਰਿਤਸਰ ਸਾਹਿਬ ਹੈ, ਔਰ ਖੱਬੇ ਹੱਥ ਦੀ ਅਗਰ ਗੱਲ ਕਰੀਏ ਜਿਹੜਾ ਕਿ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਪੈ ਜਾਂਦੀ ਹੈ, ਇੱਥੇ ਗੁਰੂ ਨਾਨਕ ਸਾਹਿਬ ਖੇਤੀ ਕਰਿਆ ਕਰਦੇ ਸਨ। ਜੇਕਰ ਨਿਗਾਹ ਮਾਰੀ ਜਾਵੇ ਤਾਂ ਕਾਫੀ ਜਗ੍ਹਾ ਜਿਹੜੀ ਉਹ ਗੁਰੂ ਨਾਨਕ ਸਾਹਿਬ ਜਿਹੜੀ ਨੇ ਖੇਤੀ ਕਰਿਆ ਕਰਦੇ ਸੀ, ਉਸ ਜਗ੍ਹਾ ਨੂੰ ਇਹਨਾਂ ਨੇ ਤਿਆਰ ਕੀਤਾ ਅਤੇ ਉਹਦੀ ਸਾਂਭ ਕੀਤੀ ਹੋਈ ਹੈ ਕਿ ਅੱਜ ਵੀ ਜਿਹੜੀ ਉਹ ਜਗ੍ਹਾ ਹੈ ਉਹ ਖੇਤੀ ਦੇ ਰੂਪ ਵਿੱਚ ਵਰਤੀ ਜਾ ਰਹੀ ਹੈ। ਸੋ ਅਸੀਂ ਇਸ ਪਾਸੇ ਜਾਵਾਂਗੇ ਅੰਗੀਠਾ ਸਾਹਿਬ। ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਅੰਗੀਠਾ ਸਾਹਿਬ ਹੈ ਇਹ, ਇਸ ਸਥਾਨ ਦੇ ਉੱਤੇ ਬੈਠ ਕੇ ਗੁਰੂ ਨਾਨਕ ਦੇਵ ਜੀ ਜਿਹੜਾ ਹੈ ਖੇਤੀ ਕਰਿਆ ਕਰਦੇ ਸੀ, ਉਸ ਤੋਂ ਬਾਅਦ ਆਰਾਮ ਇੱਥੇ ਕਰਿਆ ਕਰਦੇ ਹੁੰਦੇ ਸੀ, ਇਸ ਕਰਕੇ ਇਸ ਜਗ੍ਹਾ ਦਾ ਨਾਮ ਅੰਗੀਠਾ ਸਾਹਿਬ ਹੈ। ਸੋ ਅਸੀਂ ਦਰਸ਼ਕਾਂ ਨੂੰ ਦੁਬਾਰਾ ਦੱਸ ਦਈਏ ਕਿ ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਖੇਤੀ ਕਰਨ ਤੋਂ ਬਾਅਦ ਆਰਾਮ ਕਰਿਆ ਕਰਦੇ ਸਨ, ਅਤੇ ਜਿਹੜੀ ਇਹ ਜਗ੍ਹਾ ਸਾਰੀ ਇੱਥੇ ਗੁਰੂ ਨਾਨਕ ਦੇਵ ਜੀ ਖੇਤੀ ਕਰਿਆ ਕਰਦੇ ਸਨ। ਸੋ ਅੱਜ ਅਸੀਂ ਪਾਕਿਸਤਾਨ ਪਹੁੰਚੇ ਹਾਂ, ਇਸ ਥਾਂ ਦੇ ਉੱਤੇ ਕਰਤਾਰਪੁਰ ਸਾਹਿਬ ਦੇ ਵਿੱਚ ਅਸੀਂ ਪਾਕਿਸਤਾਨ ਦੇ ਰਹਿਣ ਵਾਲੇ ਕੁਛ ਲੋਕਾਂ ਨਾਲ ਗੱਲ ਕਰਾ ਰਹੇ ਹਾਂ। ਉਹ ਕੁਛ ਸੁਨੇਹਾ ਦੇਣਾ ਚਾਹੁੰਦੇ ਨੇ ਸਾਡੇ ਇੰਡੀਆ ਦੇ ਲੋਕਾਂ ਨੂੰ, ਅਤੇ ਅਸੀਂ ਚਾਹਵਾਂਗੇ ਕਿ ਦੋ ਸ਼ਬਦ ਜਿਹੜੇ ਨੇ ਕਰਤਾਰਪੁਰ ਸਾਹਿਬ ਬਾਰੇ ਅਤੇ ਸਾਡੇ ਇੰਡੀਆ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਸੁਨੇਹਾ ਸਾਡਾ ਇੰਡੀਆ ਦੇ ਲੋਕਾਂ ਵਾਸਤੇ ਇਹੋ ਹੀ ਹੈ ਕਿ ਅਸੀਂ ਅੱਜ ਵੀ ਇਸ ਪੰਜਾਬ ਨੂੰ ਮਿਸ ਕਰਦੇ ਹਾਂ। ਅੱਜ ਵੀ ਜਿਸ ਤਰ੍ਹਾਂ ਇੰਡੀਆ ਦੇ ਵਿੱਚ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੀਆਂ ਗੱਲਾਂ ਹੁੰਦੀਆਂ ਨੇ, ਉਸ ਤਰ੍ਹਾਂ ਸਾਡੇ ਪਾਕਿਸਤਾਨ ਦੇ ਆ ਜਿਹੜੀ ਸਾਈਡ ਇੱਥੇ ਵੀ ਉਸ ਤਰ੍ਹਾਂ ਹੀ ਲੈਂਦੇ ਅਤੇ ਚੜ੍ਹਦੇ ਪੰਜਾਬ ਦੀਆਂ ਗੱਲਾਂ ਹੁੰਦੀਆਂ ਨੇ ਅਤੇ ਅਸੀਂ ਮਿਸ ਕਰਦੇ ਹਾਂ ਅੱਜ ਵੀ ਇਸ ਪੰਜਾਬ ਨੂੰ ਜਿਹੜਾ ਕਿ 47 ਦੇ ਵਿੱਚ ਵੱਖ ਹੋਇਆ ਸੀ, ਅਤੇ ਇੱਥੇ ਆ ਕੇ ਬੜੀ ਖੁਸ਼ੀ ਹੁੰਦੀ ਹੈ ਸਾਨੂੰ। ਇਮਰਾਨ ਖਾਨ ਸਾਹਿਬ ਦਾ ਬੜਾ ਅੱਛਾ ਕੰਮ ਹੈ, ਉਹਨਾਂ ਦੀ ਹਕੂਮਤ ਦਾ ਜਿਹੜਾ ਉਹਨਾਂ ਦੀ ਹਕੂਮਤ ਨੇ ਇਹ ਕੰਮ ਕੀਤਾ। ਅਸੀਂ ਸਾਰੇ ਇੱਕ ਪੰਜਾਬ ਦੇ ਵਾਸੀ, ਤਕਰੀਬਨ 17 ਵਰ੍ਹਿਆਂ ਬਾਅਦ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਬੜੀ ਖੁਸ਼ੀ ਹੁੰਦੀ ਹੈ ਸਾਨੂੰ ਆ ਕੇ ਇੱਥੇ ਅਸੀਂ ਆਪਣੇ ਭਾਈਆਂ ਸਾਰਿਆਂ ਨੂੰ ਮਿਲਦੇ ਹਾਂ। ਭਾਈ ਨੇ ਸਾਡੇ ਜਿਹੜੇ ਉਸ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਰਹਿੰਦੇ ਨੇ, ਇੰਡੀਆ ਦੀ ਵੀ ਗੱਲ ਕੀਤੀ ਜਾਏ ਤਾਂ ਇੰਡੀਆ ਵੀ ਵੱਖਰਾ ਨੇ, ਹਾਂਜੀ, ਲੇਕਿਨ ਸਾਡਾ ਖਾਸ ਲਗਾਓ ਜਿਹੜਾ ਉਹ ਪੰਜਾਬ ਦੇ ਨਾਲ। ਬੜੀ ਅੱਛਾ ਅੱਗੇ ਹੀ ਅਸੀਂ ਇਹ ਗੱਲ ਕਰ ਰਹੇ ਹਾਂ ਭਾਈ ਸਾਰੇ ਆਪਸ ਦੇ ਵਿੱਚ ਨਾ, ਬੜਾ ਅੱਛਾ ਨਿਜ਼ਾਮ ਹੈ, ਬੜਾ ਅੱਛੇ ਤਰੀਕੇ ਦੇ ਨਾਲ ਜਿਹੜੇ ਯਾਤਰੀ ਆਉਂਦੇ ਨੇ ਇੰਡੀਆ ਵੱਲੋਂ ਹੋਣ ਚਾਹੇ ਪਾਕਿਸਤਾਨ ਵੱਲੋਂ ਹੋਣ, ਬੜੇ ਅੱਛੇ ਤਰੀਕੇ ਦੇ ਨਾਲ ਆ ਕੇ ਅਸੀਂ ਆਪਸ ਇੱਕ ਦੂਜੇ ਨੂੰ ਮਿਲਦੇ ਹਾਂ। ਬੜੀ ਖੁਸ਼ੀ ਹੁੰਦੀ ਹੈ ਸਾਨੂੰ ਇਸ ਤਰ੍ਹਾਂ ਦੇ ਆ ਮੁਲਾਕਾਤਾਂ ਅਤੇ ਮਾਮਲਾਤ ਚੱਲਦੇ ਰਹਿਣੇ ਚਾਹੀਦੇ ਨੇ, ਤਾਂ ਕਿ ਫਿਰ ਆਉਣ ਵਾਲੇ ਵਕਤ ਦੇ ਵਿੱਚ ਸਾਡਾ ਜਿਹੜਾ ਇੱਕ ਪੰਜਾਬ ਸੀ ਹੈ ਫਿਰ ਇੱਕ ਹੋ ਸਕੇ। ਸਰ ਅਸੀਂ ਵੀ ਸ਼ੁਕਰੀਆ ਕਰਨਾ ਚਾਹਵਾਂਗੇ, ਸਭ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਨ੍ਹਾਂ ਦੀ ਕਿਰਪਾ ਸਦਕਾ ਇਹ ਲਾਂਘਾ ਖੁੱਲ੍ਹਿਆ, ਅਤੇ ਉਸ ਤੋਂ ਬਾਅਦ ਸਰਕਾਰਾਂ ਦਾ, ਇਮਰਾਨ ਖਾਨ ਜੀ ਦਾ ਅਤੇ ਪੰਜਾਬ ਦੀਆਂ ਸਰਕਾਰਾਂ ਦਾ, ਸਿੱਧੂ ਜੀ ਦਾ ਅਤੇ ਕੈਪਟਨ ਸਾਹਿਬ ਦਾ, ਜਿਨ੍ਹਾਂ ਦੇ ਕੋਸ਼ਿਸ਼ਾਂ ਕਰਕੇ ਇਹ ਲਾਂਘਾ ਖੁੱਲ੍ਹ ਸਕਿਆ, ਅਤੇ ਜਿਹਦੇ ਕਰਕੇ ਦੋਹਾਂ ਮੁਲਕਾਂ ਦੇ ਲੋਕ ਨੇ ਜਿਹੜੇ ਆਪਸ ਦੇ ਵਿੱਚ ਮਿਲ ਸਕੇ ਨੇ, ਅਤੇ ਅਸੀਂ ਸਾਡੇ ਵੱਲੋਂ ਪੂਰੇ ਇੰਡੀਆ ਵੱਲੋਂ ਪੰਜਾਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਮੁਬਾਰਕਾਂ ਜੀ। ਹਾਂਜੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਅਤੇ ਕਿੱਦਾਂ ਦਾ ਮਹਿਸੂਸ ਲੱਗਦਾ ਜਦੋਂ ਹਿੰਦੁਸਤਾਨ ਤੋਂ ਇੱਥੇ ਲੋਕ ਆਉਂਦੇ ਨੇ, ਕਿਉਂ ਕੀ ਲੱਗਦਾ ਤੁਹਾਨੂੰ? ਬਹੁਤ ਅੱਛਾ ਮਹਿਸੂਸ ਲੱਗਤਾ ਹੈ ਜਬ ਹਿੰਦੁਸਤਾਨ ਸੇ ਯਹਾਂ ਲੋਕ ਆਤੇ ਔਰ ਹਮ ਯੇ ਚਾਹਤੇ ਹੈ ਕਿ ਜਿਸ ਤਰ੍ਹਾਂ ਯੇ ਹਮਨੇ ਬਾਤੇਂ ਸੁਨੀ ਵੀ ਹੈ ਕਿ ਦੋ ਮੁਲਕੋਂ ਮੇਂ ਇੱਕ ਲੜਾਈ ਹੈ, ਇੱਕ ਝਗੜਾ, ਇੱਕ ਫਸਾਦ ਹੈ, ਉਹ ਸਾਰਾ ਖਤਮ ਹੋ ਕੇ ਜਬ ਹਮ ਯਹਾਂ ਸਿੱਖ ਭਾਈਓਂ ਕੋ ਦੇਖਤੇ ਹੈਂ, ਜਬ ਹਮ ਸਿੱਖ ਭਾਈਓਂ ਕੋ ਯਹਾਂ ਦੇਖਤੇ ਹੈਂ ਤੋ ਹਮੇਂ ਲੱਗਤਾ ਹੀ ਨਹੀਂ ਹੈ ਕਿ ਇਸ ਮੁਲਕ ਮੇਂ ਔਰ ਉਸ ਮੁਲਕ ਮੇਂ ਕੋਈ ਲੜਾਈ ਚੱਲ ਰਹੀ ਹੈ, ਐਸਾ ਲੱਗਤਾ ਹੈ ਜੈਸੇ ਇੱਕ ਹੀ ਹੈ, ਸਿਰਫ ਇੱਕ ਬਾਰਡਰ ਕੀ ਲਕੀਰ ਕਾ ਫਰਕ ਹੈ। ਜਿਸ ਤਰ੍ਹਾਂ ਇੱਥੇ ਆਉਣ ਲਈ ਲੋਕ ਐਫਰਟ ਕਰ ਰਹੇ ਨੇ, ਬਹੁਤ ਕੋਸ਼ਿਸ਼ ਕਰ ਰਹੇ ਨੇ ਵੱਧ ਤੋਂ ਵੱਧ ਆਉਣ ਦੀ, ਕਿ ਤੁਸੀਂ ਵੀ ਸੋਚ ਰਹੇ ਹੋ ਕਿ ਇੱਦਾਂ ਦਾ ਕੁਛ ਉੱਧਰ ਵੀ ਜਾਣ ਦਾ ਮੌਕਾ ਮਿਲੇ ਔਰ ਜਾਣਾ ਚਾਹੁੰਦੇ ਹੋ ਤੁਸੀਂ? ਬਿਲਕੁਲ, ਵਿਜ਼ਿਟ ਕਰੇ ਔਰ ਵਹਾਂ ਪੇ ਜਾਏ, ਵਹਾਂ ਕੇ ਲੋਗੋਂ ਸੇ ਮਿਲੇ, ਬਾਤਚੀਤ ਕਰੇ
और हमें अच्छा लगेगा कि भी व्यूज देखे कि वो पाकिस्तान के बारे में क्या सोचते हैं। और क्योंकि मैं बहुत ज़्यादा फॉलो करती हूँ पंजाब को, खासकर उसके बहुत सारे यूट्यूबर्स जो हैं, तो मुझे बहुत ज़्यादा फैसिनेशन होती है कि मैं देखूं कि कैसे वहाँ के वहाँ जा कर विज़िट करूँ, वहाँ पे एक्सपीरियंस करूँ कि कैसे लोग हैं, कैसा, क्योंकि बोलने में और लोग जब बताते हैं वो कहते हैं सब कुछ सेम है, लेकिन जब पॉलिटिक्स में बात आती है या पॉलिटिशन से रिलेटेड तब ऐसे लगता है बहुत सारे डिफरेंसेज हैं, लेकिन जब जैसे अब हम आपस में मिले हैं तो ऐसे लग रहा है कि जैसे शायद हम सदियों से एक दूसरे को जानते हैं और बीच में कोई हमारे इख्तलाफात नहीं है। और ये है ना कि सोशल मीडिया है ना, वो जो दिखाएगा हमें वो नज़र आएगा, ठीक है। अभी आपने एक्सपीरियंस किया यहाँ आके कि हम लोग कैसे मिले, कैसे हम लोगों ने बातचीत की, हमें बहुत अच्छा लगा, आप लोगों को भी बहुत अच्छा लगा, लेकिन अगर जो सोशल मीडिया दिखाता है लोग उसी को सच मानते हैं क्योंकि वो स्क्रीन के आगे है, उनको उन लोगों ने खुद एक्सपीरियंस नहीं किया होता, और यहाँ के जब लोग एक्सपीरियंस करते हैं तो टोटली वो चेंज होता है। तुसी पाकिस्तान के किस शहर तो बिलोंग कर रहे हो जी सारे जने? असी लाहौर तो बिलोंग कर रहे हैं। अच्छा, लाहौर से। शुक्रिया जी। यार तो जनाजा ले आके जांदा पिया ओ गोभी एक आन दिया जी, उन्होंने कहना बटाना जी जनाजा चुकया जे के नार चला हरे आ पंजे खा के कहना मेरा रूड़ी फोलन नु दिल कर रसल आ के रूड़ी लभी रे पिया मैं की आ कंदा चा लबना पिया ਸਾਡਾ ਬਾਰੂ ਰੀ ਤੋਂ ਲੱਭਾ ਤੇ ਅਗਲੇ ਦਿਨ ਕੰਮ ਤੋਂ ਜਵਾਬ ਦੇ ਆਇਆ ਕਹਿੰਦਾ ਮੈਂ ਆਪਣੀ ਕੰਪਨੀ ਖੋਲਣੀ ਆਂਦਾ ਸਿਰਫ ਤੇਰੇ ਮੇਰੇ ਦੀ ਲੱਤਾਂ ਦਾ ਹੀ ਫਰਕ ਸੀ। ਦਰਸ਼ਕਾਂ ਨੂੰ ਅਸੀਂ ਹੁਣ ਦਿਖਾ ਰਹੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਜਿਵੇਂ ਇੱਥੇ ਛੋਟੀ ਜਿਹੀ ਮਾਰਕੀਟ ਹੈ ਉਹ ਹੈਗੀ ਆ, ਉਹਦੇ ਅਸੀਂ ਹੁਣ ਦਿਖਾ ਰਹੇ ਹਾਂ ਵੀ ਇੱਥੇ ਕਿੱਦਾਂ ਕਿੱਦਾਂ ਦਾ ਸਮਾਨ ਖਾਣ ਪੀਣ ਵਾਲਾ ਜਾਂ ਜੋ ਇੱਥੇ ਸੇਲ ਹੋ ਰਿਹਾ ਕੱਪੜਾ ਉਹ ਕਿੱਦਾਂ ਦਾ। ਇੱਕ ਹੋਰ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਕੁਛ ਟਾਈਮ ਪਹਿਲਾਂ ਇੱਥੋਂ ਸਮਾਨ ਜਿਹੜਾ ਹੈ ਉਹ ਲੋਕ ਇੰਡੀਆ ਲੈ ਜਾਂਦੇ ਸੀ, ਪਰ ਹੁਣ ਕੁਛ ਸਮੇਂ ਤੋਂ ਇਹ ਚੀਜ਼ ਬੰਦ ਕਰ ਦਿੱਤੀ ਗਈ ਆ। ਇਹ ਚੀਜ਼ ਦੁਬਾਰਾ ਕਦੋਂ ਸ਼ੁਰੂ ਹੋ ਜਾਵੇ ਇਹਦੇ ਬਾਰੇ ਕਹਿ ਨਹੀਂ ਸਕਦੇ, ਪਰ ਫਿਲਹਾਲ ਜੋ ਹੈ ਇੱਥੋਂ ਸਮਾਨ ਤੁਸੀਂ ਪਰਚੇਜ਼ ਕਰ ਸਕਦੇ ਹੋ, ਪਰ ਜਿੱਥੇ ਚੈਕਿੰਗ ਹੁੰਦੀ ਆ ਉੱਥੋਂ ਇੰਡੀਆ ਵਾਲੇ ਪਾਸੇ ਸਮਾਨ ਨਹੀਂ ਲੈ ਕੇ ਜਾਣ ਦਿੱਤਾ ਜਾ ਰਿਹਾ। ਸੋ ਇਹ ਚੀਜ਼ ਸ਼ਾਇਦ ਸ਼ੁਰੂ ਹੋ ਸਕਦੀ ਹੈ, ਇਹਦੇ ਬਾਰੇ ਸਮੇਂ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਸੋ ਹੁਣ ਅਸੀਂ ਤੁਹਾਨੂੰ ਇੱਥੇ ਦੀ ਮਾਰਕੀਟ ਦਾ ਜਿਹੜਾ ਨਜ਼ਾਰਾ, ਸੁੰਦਰ ਨਜ਼ਾਰਾ ਉਹ ਦਿਖਾ ਰਹੇ ਹਾਂ। ਸੋ ਅਗਰ ਤੁਸੀਂ ਕਰਤਾਰਪੁਰ ਸਾਹਿਬ ਆਉਂਦੇ ਹੋ ਤਾਂ ਇੱਥੋਂ ਦੇ ਜਿਹੜੇ ਲਜ਼ੀਜ਼ ਖਾਣੇ ਨੇ ਉਹਨਾਂ ਦਾ ਤੁਸੀਂ ਜਿਹੜਾ ਟੇਸਟ ਕਰ ਸਕਦੇ ਹੋ, ਬੜੇ ਲਜ਼ੀਜ਼ ਖਾਣੇ ਨੇ ਇੱਥੇ ਦੇ। ਆਸ ਵੀ ਕਰਦੇ ਹਾਂ ਕਿ ਜਿਹੜੀ ਇਹ ਪਰਚੇਜ਼ਿੰਗ ਇੱਥੋਂ ਰੋਕੀ ਹੋਈ ਹੈ ਇੰਡੀਆ ਸਰਕਾਰ ਨੇ ਅਤੇ ਇਹ ਵਾਲੇ ਮੁਲਕ ਨੇ ਉੱਥੋਂ ਕੁਛ ਲਿਆਉਣਾ ਤੋਂ ਰੋਕਿਆ, ਕਿਉਂਕਿ ਅਕਸਰ ਜਿਹੜੇ ਸੰਗਤ ਹੈ ਪਹਿਲਾਂ ਉੱਥੋਂ ਕੁਛ ਦਾਲਾਂ ਵਗੈਰਾ ਲਿਆਉਂਦੀ ਸੀ ਜਿਨ੍ਹਾਂ ਨੂੰ ਇੱਥੇ ਰੋਕ ਦਿੱਤਾ ਗਿਆ ਲਿਆਉਣ ਤੋਂ। ਅਸੀਂ ਆਸ ਕਰਦੇ ਹਾਂ ਵੀ ਇਹ ਚੀਜ਼ ਮੁੜ ਕੇ ਸ਼ੁਰੂ ਹੋਵੇ, ਕਿਉਂਕਿ ਕਈ ਲੋਕ ਜਿਹੜੇ ਨੇ ਇੰਡੀਆ 'ਚ ਨੇ ਉਹ ਚਾਹੁੰਦੇ ਨੇ ਵੀ ਜਦੋਂ ਇੱਥੇ ਆਉਂਦੇ ਨੇ ਤਾਂ ਕੁਛ ਨਾ ਕੁਛ ਖਰੀਦ ਕੇ ਆਪਣੇ ਘਰ ਲੈ ਕੇ ਜਾਣ। ਸੋ ਅਸੀਂ ਆਸ ਕਰਦੇ ਹਾਂ ਅਤੇ ਉਮੀਦ ਵੀ ਕਰਦੇ ਹਾਂ ਇਹ ਪਿਆਰ ਜਿਹੜਾ ਦੁਬਾਰਾ ਹੋਰ ਜ਼ਿਆਦਾ ਵਧੇਗਾ। ਅਤੇ ਅਸੀਂ ਇਸ ਵੀਡੀਓ ਰਾਹੀਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ ਆਪਣੇ ਦਰਸ਼ਕਾਂ ਨੂੰ ਦਿਖਾਉਣ ਲਈ ਕਿ ਇੱਥੇ ਆਉਣ ਲਈ ਜਿਹੜਾ ਪ੍ਰੋਸੈਸ ਹੈ ਉਹ ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੈ, ਤੁਸੀਂ ਆਪ ਅਪਲਾਈ ਕਰ ਸਕਦੇ ਹੋ, ਨਹੀਂ ਤਾਂ ਗੁਰਦੁਆਰਾ ਸਾਹਿਬ ਦੇ ਵੀ ਸੈਂਟਰ ਬਣੇ ਹੋਏ ਨੇ ਜਿੱਥੇ ਤੁਸੀਂ ਅਪਲਾਈ ਕਰਕੇ ਇੱਥੇ ਦੇ ਦਰਸ਼ਨ ਕਰ ਸਕਦੇ ਹੋ। ਸੋ ਦਰਸ਼ਕਾਂ ਨੂੰ ਮੇਰੇ ਯਾਨੀ ਕਿ ਅਰਵਿੰਦਰ ਸਿੰਘ ਵੱਲੋਂ ਅੰਤ ਵਿੱਚ ਸਤਿ ਸ਼੍ਰੀ ਅਕਾਲ।